ਬੋਲੀਏ ਸ਼ਿਵ ਸਰੂਪ ਸਵਾਮੀ ਦੁਧਾਧਾਰੀ ਮਹਾਰਾਜ ਕੀ ਜੈ। ਬੋਲੀਏ ਸ਼ੰਕਰ ਭਗਵਾਨ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ 13ਵੇਂ ਜੋਤਿਰਲਿੰਗ ਸ਼੍ਰੀ ਦੁਧੇਸ਼ਵਰ ਮਹਾਦੇਵ ਸ਼ਿਵ ਧਾਮ ਟਿੱਲਾ ਨਮੋਲ ਜ਼ਿਲ੍ਹਾ ਸੰਗਰੂਰ, ਜਿੱਥੇ ਸ਼੍ਰੀ ਮਹੰਤ ਸਵਾਮੀ ਬਸੰਤਗੜ੍ਹ ਮਹਾਰਾਜ ਜੀ ਦੁਧਾਧਾਰੀ ਜੀ ਦੀ ਅਪਾਰ ਕਿਰਪਾ ਸਦਕਾ ਮਹਾਸ਼ਿਵਰਾਤਰੀ ਦਾ ਪਵਿੱਤਰ ਦਿਹਾੜਾ ਅਤੇ ਭਗਤ ਟਹਿਲਗਿਰ ਜੀ ਦੀ ਸਾਲਾਨਾ ਬਰਸੀ ਬਹੁਤ ਹੀ ਸ਼ਰਧਾ ਨਾਲ ਮਨਾਈ ਗਈ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀ ਮਹੰਤ ਸਵਾਮੀ ਬਾਮਗਿਰ ਜੀ, ਸਮੂਹ ਸੇਵਕ ਜਨ, ਨਗਰ ਨਿਵਾਸੀ, ਇਲਾਕੇ ਦੇ ਸੰਗਤਾਂ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਆਰੰਭ ਕੀਤੇ ਸ਼੍ਰੀ ਸ਼ਿਵ ਮਹਾਂਪੁਰਾਣ ਦੇ ਪਾਠਾਂ ਦੇ ਭੋਗ ਪਾਏ ਗਏ। ਸਮਾਗਮਾਂ ਮੌਕੇ ਸਵਾਮੀ ਜਗਦੀਸ਼ਗਿਰ ਜੀ ਛਾੜ ਵਾਲੇ ਅਤੇ ਸਵਾਮੀ ਰਵੀਗਿਰ ਜੀ ਖੇੜੀ ਵਾਲਿਆਂ ਨੇ ਉਚੇਚੇ ਤੌਰ 'ਤੇ ਹਾਜ਼ਰੀ ਲਗਵਾਈ। ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ 'ਤੇ ਨਤਮਸਤਕ ਹੋਈਆਂ ਅਤੇ ਆਪਣਾ ਜੀਵਨ ਸਫਲਾ ਕੀਤਾ। ਕਰਤਾ ਕਰੇ ਨ ਕਰ ਸਕੇ ਗੁਰੂ ਕੀਏ ਸਭ ਹੋਏ ਸਾਤ ਦੀਨ ਨੌਖੰਡ ਮੇ ਗੁਰੂ ਸੇ ਬੜਾ ਨ ਕੋ ਸਾਰੇ ਤੀਰਥ ਧਾਮ ਆਪਕੇ ਚਰਨੋਂ ਮੇਂ ਹੇ ਗੁਰੂਦੇਵ ਪ੍ਰਣਾਮ ਆਪਕੇ ਚਰਨੋਂ ਮੇਂ ਸਾਰੇ ਤੀਰਥ ਧਾਮ ਆਪਕੇ ਚਰਨੋਂ ਜੋ ਮੇ ਗੁਰੂ ਦੇਵ ਪ੍ਰਣਾਮ।
ਸਮਾਗਮਾਂ ਮੌਕੇ ਵਾਤਾਵਰਨ ਸ਼ੋਤਾ ਲਈ ਅਤੇ ਇਲਾਕੇ ਦੀ ਸੁੱਖ ਸ਼ਾਂਤੀ ਲਈ ਵਿਸ਼ਾਲ ਹਵਨ ਜੱਗ ਹੋਇਆ, ਜਿਸ ਵਿੱਚ ਸਾਰਿਆਂ ਨੇ ਊਣਹੁਤੀਆਂ ਪਾ ਕੇ ਆਪਣਾ ਜੀਵਨ ਸਫਲ ਕੀਤਾ। ಜಟಾಟವೀ ಗಲಜ್ಜಲ ಪ್ರವಾಹ ಪಾವಿತ ಸ್ಥಳೇ ಕಲೇವಲಂಬ್ಯ ಲಂಬಿತಾಂ ಭುಜಂಗ ತುಂಗ ಮಾಲಿಕಾಂತ ಮಡ್ಡ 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 ಮನ್ನಿನಾದ ವಡ್ಡ ಮರ್ವಯಂ ಚಕಾರ ಚಂಡ ತಾಂಡವಂ ತನೋತು ನ ಶಿವ ಶಿವ ಜಟಾಕಟಾಹ ಸಂಭ್ರಮ ಭ್ರಮ ನಿಲಿಂಬ ನಿರ್ಝರಿ ವಿಲೋಲ ವೀಚಿ ವಲ್ಲರಿ ವಿರಾಜಮಾನ ಮೂರ್ಧನಿ ಧಗ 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 ಜ್ವಲಲ್ಲಲಾಟ ಪಟ್ಟ ಪಾವಕೆ ಕಿಶೋರ ಚಂದ್ರಶೇಖರೇ ರತಿ ಪ್ರತಿಕ್ಷಣ ಸುರದ್ದಿಗಂತ ಸಂತತಿ ಪ್ರಮೋದ ಮಾನ ಮಾನಸೆ ಕೃಪಾ ಕಟಾಕ್ಷ ಧೋರಣಿ ನಿರುದ್ಧ ದುರ್ಧರಾಪದಿ ಕ್ವಚಿದ್ದಿಗಂಬರೇ ಮನೋ ವಿನೋದ ಮೇತು ವಸ್ತುನಿ ಜಟಾ ಭುಜಂಗ ಪಿಂಗಲ ಸ್ಫುರತ್ ಪ್ರಣಾಮಣಿ ಪ್ರಭಾ ಕದಂಬ ಕುಂಕುಮ ದ್ರವ ಪ್ರಲಿಪ್ತ ದಿಗ್ವಧೂಮುಖೆ ಮದಾಂದ ಸಿಂಧುರ ಸ್ಫುರತ್ವ ಗುತ್ತರೀಯ ಮೇದುರೆ ಮನೋ ವಿನೋದ ಮದ್ಭುತಂ ಬಿಭರ್ತು ಭೂತ ಭರ್ತರಿ ಓಂ ನಮಃ ಶಿವಾಯ ಸದಾಶಿವಂ ಭಜಾಮ್ಯಹಂ ಸದಾಶಿವಂ ಭಜಾಮ್ಯಹಂ ಓಂ ನಮಃ ಶಿವಾಯ ಸಹಸ್ರಲೋಚನ ಪ್ರಭೃತ್ಯ ಶೇಷಲೇಖ ಶೇಖರ ಪ್ರಸೂನ ಧೂಲಿ ಧೋರಣಿ ವಿಧೂಸರಾಘ್ರಿ ಪೀಠ ಭೂ ಭುಜಂಗರಾಜ ಮಾಲಯ ನಿಬದ್ಧ ಜಾಟ ಜೂತಕ ಶ್ರೀಯೈ ಚಿರಾಯ ಜಾಯತಾಂ ಚಕೋರ ಬಂಧು ಶೇಖರ ಲಲಾಟ ಚತ್ವರ ಜ್ವಲ ಧನಂಜಯ ಸ್ಫುಲಿಂಗ ಭಾನಿ ಪೀತ ಪಂಚ ಸಾಯಕಂ ನಮನ್ ನಿಲಿಂಪ ನಾಯಕಂ ಸುಧಾಮಯೂಖ ಲೇಖಯಾ ವಿರಾಜಮಾನ ಶೇಖರಂ ಮಹಾಕಪಾಲಿ ಸಂಪದೆ ಶಿರೋಜಟಾಲಮಸ್ತು ಕರಾಲ ಭಾಲ ಪಂಡಿಕಾಥ ಗದ್ಧ ಗದ್ಧ ಗಜ್ವಲ ಧನಂಜಯಾಹುತೀಕೃತ ಪ್ರಚಂಡ ಪಂಚ ಸಾಯಕೇ ಧರಾಧರೇಂದ್ರ ನಂದಿನಿ ಕುಚಾಗ್ರ ಚಿತ್ರ ಪತ್ರಕ ಪ್ರಕಲ್ಪನೈಕ ಶಿಲ್ಪಿನಿ ತ್ರಿಲೋಚನೇರ ತೀರ್ಮಮ ನವೀನ ಮೇಘ ಮಂಡಲಿ ನಿರುದ್ಧ ದುರ್ಧರ ಸ್ಫುರ ಕುಹೂ ನಿಶೀಥಿ ನೀತ ಮಹ ಪ್ರಬಂಧ ಬದ್ಧ ಕಂಧರ ನಿಲಿಂಪ ನಿರ್ಝರಿಧರ ಸ್ತನೋತು ಕೃತಿ ಸಿಂಧುರ ಕಲಾ ನಿಧಾನ ಬಂಧುರ ಶ್ರಿಯಂ ಜಗದ್ಧುರಂಧರ ಪ್ರಫುಲ್ಲ ನೀಲ ಪಂಕಜ ಪ್ರಪಂಚ ಕಾಲಿಮ ಪ್ರಭಾವಲಂಬಿ ಕಂಠ ಕಂದಲಿ ರುಚಿ ಪ್ರಬದ್ಧ ಕಂಧರಂ ಸ್ಮರಚ್ಛಿದಂ ಪುರಚ್ಛಿದಂ ಭವಚ್ಛಿದಂ
మథచ్ఛిదం గజచ్ఛిదాంధకచ్ఛిదం తమంతకచ్ఛిదం భజే అఖర్వ సర్వ మంగళాకలాకదంబ మంజరి రస ప్రవాహ మాధురి విజృంభణా మధువ్రతం స్మరాంతకం పురాంతకం భవాంతకం మఖాంతకం గజాంతకాంధకాంతకం తమంతకాంతకం భజే భ్రవిభ్రమ భ్రమద్భుజంగమశ్వసద్వినిర్గమత్క్రమస్ఫురత్కరాలభాలహవ్యవాఢిమిద్ధిమిద్ధ్వనన్ మృదంగ తుంగ మంగళధ్వని క్రమ ప్రవర్తిత ప్రచండ తాండవ శివ విచిత్రకల్పయోర్భుజంగమౌక్తికత్రజోర్గరిష్ఠరత్నలోష్టయో హృద్విపక్ష పక్షయో కృష్ణారవింద చక్షుషో ప్రజామహీ మహేంద్రయో సమ ప్రవృత్తి కదా సదా శివం భజామ్యహం. నిలింప నిర్జరీని కుంజకోట రేవస విముక్త దుర్మతి సదాశిరస్థమంజలింబహన్ విముక్త లోలలోచనో లలామ బాల లగ్న శివేతి మంత్రముచ్చరన్ కదా సుఖీ భవామ్యహం. పఠన్ స్మరన్ బ్రువన్నరో విశుద్ధి నేతి సంతతం హరే గురౌ సుభక్తిమాశు యాతి నాన్యథా గతిం విమోహనం హి దేహినాం సుశంకరస్య చింత విమోహనం హి దేహినాం సుశంకరస్య చింత. పరం పావన్ పరమేశ్వర్ జగదీశ్వర్ సర్వేశ్వర్ సర్వకళా సంపూర్ణ ఆనంద కంద పరమానంద్ కే ధామ్ జగత్ గురు జగతాత్మా ఘట ఘట వ్యాపి దేవాది దేవ మహాదేవ్ శివ మహారాజ్ కే ప్రత్యక్ష పావన శబ్ద బ్రహ్మ వాణీ మే స్వరూప శ్రీ శివ మహాప్రాణ్ జీ కి పవిత్ర పావన చరణ శరణ మే ఉపస్థిత మంచ ఆసీన్ विप्रमंडली चलते फिरते प्रयागराज तीर्थ रूप संत भगवान आई हुई गुरु महाराज की बहुत ही प्यारी संगत मातृशक्ति प्रिय बंधुओं सर्वप्रथम कोटि कोटि नमन प्रणाम है 13वें ज्योतिर्लिंग के रूप में विराजमान श्री दूधेश्वर महादेव जी के चरणों में सिद्ध महापुरुषों के चरणों में और परम पूज्य प्रातः स्मरणीय गुरु महाराज स्वामी दूधातारी महाराज जी के चरणों में समूह शिष्य साधु संत समेत संत स्वामी बामगिरी महाराज के चरणों में कोटि कोटि प्रणाम है. आज
ਗੁਰੂ ਮਹਾਰਾਜ ਦੀ ਅਤਿ ਕਿਰਪਾ ਹੋਈ। ਉਹਨਾਂ ਦੇ ਹੀ ਨਿਯਮਾਂ ਅਨੁਸਾਰ ਮਹਾਂਸ਼ਿਵਰਾਤਰੀ ਦੇ ਮਹਾਨ ਪਰਬ ਤੇ ਸ਼੍ਰੀ ਸ਼ਿਵ ਮਹਾਪੁਰਾਣ ਜੀ ਦੇ ਪਾਵਨ ਪਾਠ ਯੱਗ ਪਿਛਲੇ 9 ਦਿਨਾਂ ਤੋਂ ਸੰਪੰਨ ਹੋਏ। ਅੱਜ ਹਵਨ ਯੱਗ ਦੇ ਦੁਆਰਾ ਪਾਵਨ ਯੱਗ ਦੀ ਸੰਪੂਰਨਤਾ ਹੋਈ। ਉਸਦੇ ਸਾਥ ਹੀ ਸਿੱਧ ਮਹਾਤਮਾ ਸਰਬੱਤ ਦਾਨੀ ਸੰਤ ਸਵਾਮੀ ਟਹਿਲਗਿਰ ਮਹਾਰਾਜ ਜੀ ਦੇ ਵਰਸੀ ਅਤੇ ਉਹਨਾਂ ਦੇ ਨਿਮਿੱਤ ਸ਼੍ਰੀਮਦ ਭਾਗਵਤ ਜੀ ਦੇ ਮੂਲ ਪਾਠ ਯੱਗ ਵੀ ਸੰਪੂਰਨ ਹੋਏ। ਇਸ ਸੰਪੂਰਨਤਾ ਦੇ ਵਿੱਚ ਸੰਗਤ ਦੀ ਹਾਜ਼ਰੀ ਗੁਰੂ ਚਰਨਾਂ ਦੇ ਵਿੱਚ ਲਗਾਈ ਜਾ ਰਹੀ ਹੈ। ਇਹ ਤਾਂ ਆਪ ਜਾਣਦੇ ਹੀ ਹੋ ਕਿ ਸ਼੍ਰੀ ਗੁਰੂ ਮਹਾਰਾਜ ਸੰਤ ਸਵਾਮੀ ਦੁੱਧਾਧਾਰੀ ਜੀ ਮਹਾਰਾਜ ਨੇ ਸ਼ਿਵ ਧਾਮ ਨੂੰ ਸਥਾਪਿਤ ਕੀਤਾ। ਸਵੈਮ ਮਹਾਰਾਜ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ 13ਵੇਂ ਜੋਤਿਰਲਿੰਗ ਦੇ ਰੂਪ ਦੇ ਵਿੱਚ ਸ਼੍ਰੀ ਦੁਧੇਸ਼ਵਰ ਮਹਾਦੇਵ ਦੀ ਸਥਾਪਨਾ ਕੀਤੀ। ਉਹਨਾਂ ਦੇ ਇਸ ਪਾਵਨ ਖੇਤਰ ਨੂੰ ਹਰੀਹਰ ਖੇਤਰ ਵੀ ਕਿਹਾ ਜਾਂਦਾ ਹੈ। ਜੇ ਸ਼੍ਰੀ ਸ਼ਿਵ ਧਾਮ ਦੇ ਨਾਮ 'ਤੇ ਮਹਾਰਾਜ ਜੀ ਨੇ ਇਸ ਖੇਤਰ ਨੂੰ ਤੀਰਥ ਨੂੰ ਸਥਾਪਿਤ ਕੀਤਾ, ਜਿੱਥੇ ਮਹਾਰਾਜ ਨੇ ਗੰਗਾ ਸਾਗਰ ਗੌਰੀ ਕੁੰਡ ਆਦਿ ਵਿਸ਼ੇਸ਼ ਤੀਰਥਾਂ ਦੀ ਮਹਾਨਤਾ ਵੀ ਦੱਸੀ, ਉੱਥੇ ਹਰੀ ਪੇਮੀਓ ਸੰਤਾਂ ਦੇ ਪਰਮ ਭਗਤ ਜਿਹੜੇ ਉਹਨਾਂ ਨੂੰ ਲੈ ਕੇ ਆਏ ਸਿੱਧ ਮਹਾਤਮਾ ਟਹਿਲਗਿਰ ਜੀ ਮਹਾਰਾਜ, ਜੋ ਸਵੈਮ ਨਾਰਾਇਣ ਗੁਰੂ ਮਹਾਰਾਜ ਜੀ ਸ਼ੰਕਰ ਨੇ ਤਾਂ ਟਹਿਲ ਭਗਤ ਜੀ ਨਾਰਾਇਣ, ਹਰੀ ਅਤੇ ਹਰ ਦਾ ਮਿਲਨ ਇਸ ਸਥਾਨ ਦੀ ਪ੍ਰਮੁੱਖਤਾ ਹੈ। ਔਰ ਇਸ ਸਥਾਨ ਦੀ ਪ੍ਰਮੁੱਖਤਾ ਇਹ ਵੀ ਹੈ ਕਿ ਜੋ ਮਰਿਆਦਾ ਸ਼੍ਰੀ ਸ਼ਿਵ ਧਾਮ 'ਤੇ ਸਥਾਪਿਤ ਕੀਤੀ ਗਈ, ਕਿਵੇਂ ਯੱਗ ਹੋਵੇ, ਕਿਵੇਂ ਯੱਗ ਦੀ ਪੂਜਾ ਹੋਵੇ, ਵਿਧੀ ਪੂਰਵਕ ਯੱਗ ਦਾ ਸਮਾਪਨ ਹੋਵੇ ਔਰ ਸਭ ਸੰਸਾਰ ਦੇ ਭਲੇ ਵਾਸਤੇ, ਜੀਵਾਂ ਦੇ ਭਲੇ ਵਾਸਤੇ ਹੀ ਯੱਗ ਹੋਵੇ, ਉਹ ਮਰਿਆਦਾ ਸਾਡੇ ਗੁਰੂ ਸਵਾਮੀ ਦੁੱਧਾਧਾਰੀ ਜੀ ਮਹਾਰਾਜ ਨੇ ਜੀਵਿਤ ਕੀਤੀ। ਔਰ ਨਿਰੰਤਰ ਉਹਨਾਂ ਦੇ ਸ਼ਿਸ਼ ਸੰਤ ਸਵਾਮੀ ਬਾਮਗਿਰ ਜੀ ਮਹਾਰਾਜ ਅਤੇ ਉਹਨਾਂ ਦੇ ਸ਼ਿਸ਼ ਭਰਾਤਾ ਸਾਰੇ ਹੀ, ਚਾਹੇ ਰਾਮਗਿਰੀ ਜੀ ਨੇ, ਚਾਹੇ ਜਗਦੀਸ਼ ਗਿਰੀ ਜੀ ਨੇ, ਚਾਹੇ ਰਵੀ ਗਿਰੀ ਜੀ ਨੇ, ਆਪਣੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਹੋਏ ਉਹਨਾਂ ਦੇ ਦੁਆਰਾ ਸਥਾਪਿਤ ਮਰਿਆਦਾ ਨੂੰ ਨਿਰੰਤਰ ਲਗਾਤਾਰ ਜੀਵਿਤ ਰੱਖ ਰਹੇ ਨੇ। ਇਹ ਸੰਤਾਂ ਦੇ ਇਸ ਵਿਸ਼ੇਸ਼ ਸਥਾਨ 'ਤੇ
ਮਹਾਂਸ਼ਿਵਰਾਤਰੀ ਦਾ ਮੇਲਾ ਵੀ ਲੱਗਦਾ ਹੈ ਅਤੇ ਜਨਮਅਸ਼ਟਮੀ ਦੇ ਪਾਵਨ ਤਿਉਹਾਰ 'ਤੇ ਸ਼੍ਰੀਮਦ ਭਾਗਵਤ ਜੀ ਸਪਤਾਹ ਵੀ ਹੁੰਦੇ ਨੇ। ਤਾਂ ਅੱਜ ਅਸੀਂ ਸੰਗਤ ਸਮੇਤ ਗੁਰੂ ਚਰਨਾਂ 'ਚ ਪ੍ਰਾਰਥਨਾ ਬੇਨਤੀ ਅਤੇ ਅਰਦਾਸ, ਭਜਨ ਹੀ ਪਰਮਾਤਮਾ ਨੂੰ ਪ੍ਰਸੰਨ ਕਰ ਸਕਦਾ ਹੈ। ਕਲਯੁਗ ਕੇਵਲ ਨਾਮ ਅਧਾਰਾ ਸਿਮਰ ਸਿਮਰ ਨਰ ਉਤਰ ਹੀ ਬਰ, ਬੜੇ ਬੜੇ ਯੱਗ ਕਰਨੇ ਸੇ ਸਤਯੁਗ ਤੇਤਾ ਦੁਆਪਰ ਮੈਂ, ਪਰਮਾਤਮਾ ਕੀ ਪ੍ਰਸੰਨਤਾ ਥੀ। ਪਰ ਕਲਯੁਗ ਦੇ ਵਿੱਚ ਕੀ ਹੈ, ਕਲਯੁਗ ਦੇ ਵਿੱਚ ਨਾਮ ਯੱਗ ਹੀ ਸਭ ਤੋਂ ਬੜਾ ਯੱਗ ਹੈ। ਆਓ ਇੱਕ ਭਜਨ ਦੇ ਦੁਆਰਾ ਗੁਰੂ ਚਰਨਾਂ ਦੀ ਪ੍ਰਾਰਥਨਾ ਕਰੀਏ। ਬੜੇ ਪਿਆਰ ਦੇ ਨਾਲ ਕਹਿਣਾ ਹੈ, ਮਿਲਤਾ ਹੈ ਸੱਚਾ ਸੁਖ ਕੇਵਲ ਭਗਵਾਨ ਤੁਮਾਰੇ ਚਰਨੋਂ ਮੇ, ਗੁਰੂਦੇਵ ਤੁਮਾਰੇ ਚਰਨੋਂ ਮੇ, ਮਿਲਤਾ ਹੈ ਸੱਚਾ ਸੁਖ ਕੇਵਲ ਭਗਵਾਨ ਤੁਮਾਰੇ ਚਰਨੋਂ ਮੇ, ਗੁਰੂਦੇਵ ਤੁਮਾਰੇ ਮਿਲਤਾ ਹੈ ਸੱਚਾ ਸੁਖ ਕੇਵਲ ਭਗਵਾਨ ਤੁਮਾਰੇ ਚਰਨੋਂ ਮੇ, ਗੁਰੂਦੇਵ ਤੁਮਾਰੇ ਚਰਨੋਂ ਮੇ, ਮਿਲਤਾ ਹੈ ਸੱਚਾ ਸੁਖ ਕੇਵਲ ਭਗਵਾਨ ਤੁਮਾਰੇ ਕੁਲ ਸੰਸਾਰ ਬਣੇ ਚਾਹੇ ਜੀਵਨ ਮੁਝ ਪਰ ਭਾਰ ਬਣੇ ਚਾਹੇ ਸਭ ਸੰਸਾਰ ਬਣੇ ਚਾਹੇ ਜੀਵਨ ਮੁਝ ਪਰ ਭਾਰ ਬਣੇ ਚਾਹੇ ਮੇਰੀ ਕੁਲ ਸੰਸਾਰ ਬਣੇ ਚਾਹੇ ਜੀਵਨ ਮੁਝ ਪਰ ਭਾਰ ਬਣੇ ਚਾਹੇ ਮੌਤ ਗਲੇ ਕਾ ਹਾਰ ਬਣੇ ਰਹੇ ਧਿਆਨ ਤੁਮਾਰੇ ਚਰਨੋਂ ਮੇ, ਰਹੇ ਧਿਆਨ ਤੁਮਾਰੇ ਚਰਨੋਂ ਮੇ, ਮਿਲਤਾ ਹੈ ਸੱਚਾ ਸੁਖ ਕੇਵਲ ਭਗਵਾਨ ਤੁਮਾਰੇ ਸ਼ੰਕਰ ਜੀ ਕੇ ਰੂਪ ਨਿਰੰਕਾਰ ਜਨ ਹੋ ਹਰ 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 ਹਰੇ।
ਸਾਜੇ ਜੁਗਾ ਮੰਗਲ ਜਾਗ ਤ੍ਰਿਸ਼ੂਲ ਧਰਨਾ ਸ਼ਿਵ ਦਮਰ ਤ੍ਰਿਸ਼ੂਲ ਧਰਨਾ ਜਗ ਕਰਤਾ ਜਗ ਹਰਦਾ ਸੁਭ ਕਰਨਾ ਜਗ ਹਰਦਾ ਜਗ ਪਾਲਨ ਕਰਤਾ ਓ ਮਹਾਰ ਹਰ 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 ਮਹਾਵੀਰ ਬ੍ਰਹਮਾ ਵਿਸ਼ਨੁ ਸਦਾ ਸ਼ਿਵ ਨਾਮ ਮੇਰਾ ਦੇ ਨੰਦਾ ਬ੍ਰਹਮਚਾਰੀ ਸ਼ਿਵ ਭੋਲਾ ਬ੍ਰਹਮਚਾਰੀ ਜਾਯੋਗ ਭੋਗਲ ਰਾਵਤ ਸ਼ੰਕਰ ਜੀ ਦੇ ਦਰਸ਼ਨ ਪਾਵਤ ਮਹਿਮਾ ਅਤਿ ਭਾਰੀ ਓ ਮਹਾਰ ਹਰ ਹਰ ਮਹਾਦੇਵ ਤੈ ਗੁਣ ਸ਼ੰਕਰ ਜੀ ਦੀ ਆਰਤ ਜੋ ਕੋਈ ਨਰ ਗਾਵੇ ਸੁਆਮੀ ਪ੍ਰੇਮ ਸਹਿਤ ਗਾਵੇ ਸੁਆਮੀ ਮਨ ਰਗਤ ਹਰਿ ਹਰ ਸੁਆਮੀ ਮਨ ਬਾਂਕ ਬਲ ਪਾਰੇ ਓ ਮਹਾਰ ਹਰ ਹਰ ਚੰਦਨ ਚੜਾਵਾਂ ਫੁੱਲ ਦੀ ਦੁਨੀਆਂ ਦੇ ਮਾਲਕਾ ਰੂਪ ਦੀਪ ਚੰਦਨ ਚੜਾਵਾਂ ਫੁੱਲ
ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤਾ ਗਿਆ ਭੰਡਾਰਾ ਸਾਰੀਆਂ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਸੇਵਾਦਾਰਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਸ਼੍ਰੀ ਦੁਧੇਸ਼ਵਰ ਮਹਾਦੇਵ ਸ਼ਿਵਧਾਮ ਟਿੱਲਾ ਓਬਾਵਲ ਨਮੋਲ ਜ਼ਿਲ੍ਹਾ ਸੰਗਰੂਰ ਤੋਂ ਗੌਰਵਗੜ੍ਹ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
प्रेम नगर है, यहाँ संभल कर आना। जो भी आए यहाँ किसी का, जो भी आए यहाँ किसी का हो जाए दीवाना जी। सावन बिना भवन भीगे, सावन बिना चुनरिया भीगे, सावन बिना भवन भीगे। ऐसी बरखा होए यहाँ पर, ऐसी बरखा होए यहाँ पर, बचे ना कोई घराना जी। ये संतों का प्रेम नगर है, संभल कर आना जी। ये संतों का प्रेम नगर है, यहाँ संभल कर आना जी। एक सभी की प्यास यहाँ पर, एक सभी